ਅੰਮ੍ਰਿਤਸਰ ਦੀ ਹਾਊਸਿੰਗ ਬੋਰਡ ਕਲੋਨੀ 'ਚ ਇੱਕ ਵੱਡਾ ਹਾਦਸਾ ਹੋ ਗਿਆ ਜਦ ਇਸ ਇਲਾਕੇ 'ਚ ਦੋ ਮਕਾਨਾਂ ਨੂੰ ਅੱਗ ਲੱਗ ਗਈ। ਦਰਅਸਲ ਇਹ ਅੱਗ ਘਰ 'ਚ ਪਏ ਫਰਿੱਜ 'ਚੋਂ ਨਿਕਲੀ ਚਿੰਗਾਰੀ ਤੋਂ ਲੱਗੀ, ਜਿਸ ਨਾਲ ਪੂਰਾ ਘਰ ਜਲ ਕੇ ਖਾਕ ਹੋ ਗਿਆ ਅਤੇ ਇਸ ਅੱਗ 'ਚ 25,000 ਰੁਪਏ ਦੀ ਨਕਦੀ ਵੀ ਸੜ ਗਈ। ਇਹੀ ਨਹੀਂ, ਤੰਗ ਮਕਾਨ ਹੋਣ ਦੇ ਚੱਲਦਿਆਂ ਪੂਰੇ ਘਰ 'ਚ ਲੱਗੀ ਇਸ ਅੱਗ ਨੇ ਘਰ ਦੇ ਸਮਾਨ ਨੂੰ ਮਿੱਟੀ 'ਚ ਤਬਦੀਲ ਕਰ ਦਿੱਤਾ। ਕੁਛ ਵੀ ਨਹੀਂ ਬਚਿਆ ਉਹਨਾਂ ਦਾ ਤੇ, ਬਸ ਦੋਵੇਂ ਜੀ ਬਚੇ ਆ, ਬਾਕੀ ਕੁਛ ਨੀ ਬਚਿਆ। ਸਭ ਕੁਛ ਫਰਿੱਜ, ਕੱਪੜੇ, ਹਾਂਜੀ ਆ ਗਏ ਪੁਲਿਸ ਆਈ, ਅਸੀਂ ਫੋਨ ਸਾਰਿਆਂ ਨੂੰ ਪਤਾ ਨੀ 10-20 ਜਣਿਆਂ ਨੇ ਫੋਨ ਕੀਤਾ, ਫਾਇਰ ਬ੍ਰਿਗੇਡ ਆਏ, ਪੁਲਿਸ ਆਈ, ਚਲੋ ਉਹਨਾਂ ਦੀ ਸਹਾਇਤਾ ਨਾਲ ਸਭ ਕੁਛ ਠੀਕ ਹੋ ਗਿਆ। ਉਹਨਾਂ ਦਾ ਦੇ ਦੱਸਣ ਮੁਤਾਬਕ ਜਿਹੜੀ ਫਰਿੱਜ ਸੀ ਉਹਨਾਂ ਦੀ ਸਿਰਫ ਉਹ ਹੀ ਆਉਣ ਸੀਗੀ, ਲੱਗਦਾ ਵੀ ਉਹ ਸ਼ਾਰਟ ਸਰਕਟ ਹੋਣ ਦੇ ਨਾਲ ਹੀ ਅੱਗ ਲੱਗੀ ਅਤੇ ਬਾਕੀ ਉਹਨਾਂ ਦਾ ਸਮਾਨ ਜਿਹੜਾ ਸਿਲੰਡਰ ਅੰਦਰ ਸੀਗੇ ਉਹ ਛੇਤੀ ਨਾਲ ਬਾਹਰ ਕੱਢੇ ਗਏ ਆ। ਉਹ ਜ਼ਿਆਦਾ ਨੁਕਸਾਨ ਹੋ ਸਕਦਾ ਜੀ ਅੱਗ ਲੱਗਣ ਕਰਕੇ, ਜੇ ਉਹ ਫਟ ਜਾਂਦੇ ਤਾਂ ਜ਼ਿਆਦਾ ਨੁਕਸਾਨ ਹੋ ਜਾਂਦਾ, ਬਾਕੀ ਜਾਨੀ ਨੁਕਸਾਨ ਕੋਈ ਨਹੀਂ ਆਇਆ। ਉਹਨਾਂ ਦਾ ਇੱਕ ਬੈੱਡ ਸੜਿਆ ਵਾ, ਫਰਿੱਜ ਸੜ ਗਈ ਆ, ਇੱਕ ਅਲਮਾਰੀ ਸੜ ਗਈ ਆ, ਹਾਂਜੀ ਇੱਕ ਉਹਨਾਂ ਦਾ ਕੂਲਰ ਪਲਾਸਟਿਕ ਦਾ ਜਿਹੜਾ ਹੈਗਾ ਸੀ ਉਹ ਵੀ ਪਲਾਸਟਿਕ ਦੀ ਬੋਡੀ ਵਾਲਾ ਉਹ ਵੀ ਸੜ ਗਿਆ। ਬਾਕੀ ਇਨਕੁਆਇਰੀ ਕਰਕੇ ਉਹਨਾਂ ਦੀ ਜੋ ਵੀ ਸਮਾਨ ਸੜਿਆ ਲਿਸਟ ਹਾਸਲ ਕੀਤੀ ਗਈ ਹੈ, ਉਹਦੇ ਮੁਤਾਬਕ ਜਿਹੜੀ ਕਾਰਵਾਈ ਉਹ ਕਰ ਦਿੱਤੀ ਗਈ। ਅੰਮ੍ਰਿਤਸਰ ਤੋਂ ਗੁਰਸੇਵਕ ਦੇ ਨਾਲ ਨਵਿੰਦਰਪਾਲ ਸਿੰਘ ਚਮਕ ਦੀ ਰਿਪੋਰਟ, ਚੈਨਲ 2।